आई डिसऑर्डर्स तो बाद मैं डिस्कस करांगी ईयर डिसऑर्डर्स ਜਿਹੜੇ ਬਹੁਤ ਇੰਪੋਰਟੈਂਟ ਨੇ ਐਗਜ਼ਾਮ ਪੁਆਇੰਟ ਆਫ View ਨਾਲ। ਤੁਸੀਂ ਅਗਰ ਸਟਾਫ ਨਰਸ ਦਾ ਐਗਜ਼ਾਮ ਵੀ ਦੇ ਰਹੇ ਹੋ ਪੰਜਾਬ ਦੇ ਵਿੱਚ ਜਾਂ ਕੋਈ ਵੀ ਕੰਪੀਟੀਟਿਵ ਨਰਸਿੰਗ ਕੰਪੀਟੀਟਿਵ ਐਗਜ਼ਾਮ ਦੇ ਰਹੇ ਹੋ ਤੇ ਤੁਹਾਨੂੰ ਇਹ ਵਾਲੇ ਡਿਸਆਰਡਰਸ ਪਤਾ ਹੋਣੇ ਚਾਹੀਦੇ ਨੇ ਈਐਨਟੀ ਦੇ। ਕੱਲ ਅਸੀਂ ਆਈ ਡਿਸਆਰਡਰਸ ਡਿਸਕਸ ਕੀਤੇ ਸੀਗੇ, ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਈਅਰ ਡਿਸਆਰਡਰਸ ਡਿਸਕਸ ਕਰਾਂਗੀ। ਈਅਰ ਡਿਸਆਰਡਰਸ ਦੇ ਵਿੱਚ ਫਸਟ ਡਿਸਆਰਡਰ ਜਿਹੜਾ ਇੰਪੋਰਟੈਂਟ ਹੈਗਾ ਆ ਔਰ ਉਹਦੇ ਪੁਆਇੰਟਸ ਜਿਹੜੇ ਇੰਪੋਰਟੈਂਟ ਨੇ ਜਿਨ੍ਹਾਂ ਤੋਂ ਕੁਐਸਚਨਸ ਅਰਾਈਜ਼ ਹੁੰਦੇ ਨੇ ਹਮੇਸ਼ਾ ਐਗਜ਼ਾਮ ਦੇ ਵਿੱਚ, ਚਾਹੇ ਉਹ ਐਨਕਲੈਕਸ ਦਾ ਐਗਜ਼ਾਮ ਹੈ ਜਾਂ ਕੋਈ ਵੀ ਨਰਸਿੰਗ ਕੰਪੀਟੀਸ਼ਨ ਦਾ ਐਗਜ਼ਾਮ ਹੈਗਾ। ਸੋ ਫਸਟ ਪੁਆਇੰਟ ਇਜ਼ ਓਟਾਈਟਿਸ ਮੀਡੀਆ। ਓਟਾਈਟਿਸ ਮੀਡੀਆ ਕੀ ਹੁੰਦਾ ਹੈ? ਇਨਫੈਕਸ਼ਨ ਜਾਂ ਇਨਫਲੇਮੇਸ਼ਨ ਮਿਡਲ ਈਅਰ ਦੀ। ਸੋ ਤੁਸੀਂ ਯਾਦ ਰੱਖਣਾ ਹੈ ਕਿ ਓਟਾਈਟਿਸ ਮੀਡੀਆ ਇਜ਼ ਰਿਲੇਟਡ ਟੂ ਦਾ ਮਿਡਲ ਈਅਰ। ਕੋਈ ਬੈਕਟੀਰੀਅਲ ਜਾਂ ਵਾਇਰਲ ਇਨਫੈਕਸ਼ਨ ਹੋਵੇ ਜਾਂ ਅਪਰ ਰੈਸਪੀਰੇਟਰੀ ਇਨਫੈਕਸ਼ਨ ਹੋ ਜਾਵੇ ਸੋ ਉਸ ਤੋਂ ਓਟਾਈਟਿਸ ਮੀਡੀਆ ਹੋ ਜਾਂਦਾ ਹੈ। ਓਟਾਈਟਿਸ ਮੀਡੀਆ ਜ਼ਿਆਦਾਤਰ ਬੱਚਿਆਂ ਦੇ ਵਿੱਚ ਹੁੰਦਾ ਹੈ। ਇਸ ਦੀ ਪੈਥੋਫਿਜ਼ੀਓਲੋਜੀ ਕੀ ਹੈ? ਜਦੋਂ ਮਿਡਲ ਈਅਰ ਦੇ ਵਿੱਚ ਫਲੂਇਡ ਅਕਮੂਲੇਟ ਹੋ ਜਾਂਦਾ ਵਾਇਰਲ ਜਾਂ ਬੈਕਟੀਰੀਅਲ ਇਨਫੈਕਸ਼ਨ ਦੇ ਨਾਲ ਜਾਂ ਅਪਰ ਰੈਸਪੀਰੇਟਰੀ ਇਨਫੈਕਸ਼ਨ ਦੇ ਨਾਲ, ਜਦੋਂ ਅਕਮੂਲੇਸ਼ਨ ਆਫ ਫਲੂਇਡ ਹੋ ਜਾਂਦੀ ਹੈ ਮਿਡਲ ਈਅਰ ਦੇ ਵਿੱਚ ਤਾਂ ਉਹ ਪੇਨ ਕਾਜ਼ ਕਰਦਾ ਆ। ਐਂਡ ਦੈਨ ਪੋਸੀਬਲੀ ਕੀ ਹੁੰਦਾ ਹੈ ਕਿ ਜਿਹੜਾ ਈਅਰ ਡਰਮ ਹੈ ਉਹ ਰਪਚਰ ਹੋ ਜਾਂਦਾ ਹੈ। ਇਸ ਦੇ ਸਾਈਨ ਐਂਡ ਸਿੰਪਟਮਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਈਅਰ 'ਚ ਬਹੁਤ ਜ਼ਿਆਦਾ ਪੇਨ ਹੋਏਗੀ ਪਰਸਨ ਨੂੰ, ਫੀਵਰ, ਇਰੀਟੇਬਿਲਿਟੀ ਇਜ਼ ਅ ਸਾਈਨ ਇਨ ਦ ਚਿਲਡਰਨ। ਬੱਚੇ ਜਿਹੜੇ ਨੇ ਅਗਰ ਉਹਨਾਂ ਨੂੰ ਓਟਾਈਟਿਸ ਮੀਡੀਆ ਹੈ ਤਾਂ ਬੱਚੇ ਜਿਹੜੇ ਉਹ ਇਰੀਟੇਬਲ ਹੁੰਦੇ ਨੇ ਬਹੁਤ ਜ਼ਿਆਦਾ। ਐਂਡ ਅਗਰ ਤੁਸੀਂ ਦੇਖੋ ਕਿ ਇਹ ਪੁਆਇੰਟ ਇੰਪੋਰਟੈਂਟ ਕਿਉਂ ਨੇ ਸਾਰੇ, ਇਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਤੁਹਾਨੂੰ ਕੁਐਸਚਨ ਪੁੱਛੇ ਜਾਂਦੇ ਆ ਉਹਦੇ ਵਿੱਚ ਸਾਰੇ ਸਾਈਨ ਐਂਡ ਸਿੰਪਟਮ ਅਗਰ ਦੈਟ ਇਜ਼ ਰਿਲੇਟਡ ਟੂ ਚਿਲਡਰਨ ਤੇ ਸਾਰੇ ਸਾਈਨ ਐਂਡ ਸਿੰਪਟਮਸ ਦੇ ਨਾਲ ਉਹਨਾਂ ਨੇ ਇਰੀਟੇਬਿਲਿਟੀ ਲਿਖਿਆ ਹੋਏਗਾ ਜਾਂ ਲਿਖਿਆ ਹੋਏਗਾ ਪੇਨਲੈਸ। ਸੋ ਇਹ ਪੁਆਇੰਟਸ ਯਾਦ ਰੱਖਣੇ ਆ ਕਿ ਪੇਨਲੈਸ ਕੋਈ ਡਿਸਆਰਡਰ ਪੇਨਲੈਸ ਹੈ ਜਾਂ ਪੇਨ ਕਾਜ਼ ਕਰ ਰਿਹਾ ਹੈ। ਕੁਝ ਜਿਵੇਂ ਅਸੀਂ ਆਈ ਡਿਸਆਰਡਰਸ ਕੱਲ ਪੜ੍ਹੇ ਸੀ ਉਹਨਾਂ ਦੇ ਵਿੱਚ ਕੁਝ ਡਿਸਆਰਡਰ ਸੀ ਜਿਹੜੇ ਟੋਟਲੀ ਪੇਨਲੈਸ ਸੀ ਔਰ ਕੁਝ ਡਿਸਆਰਡਰ ਸੀਗੇ ਜਿਨ੍ਹਾਂ ਦੇ ਵਿੱਚ ਕੁਝ ਪ੍ਰੋਬਲਮ ਸੀ ਜਿਨ੍ਹਾਂ ਦੇ ਵਿੱਚ ਜਿਹੜੀ ਹੈ ਪੇਨ ਹੁੰਦੀ ਹੈ। ਸੋ ਪੇਨਲੈਸ ਹੈ ਕਿ ਵਿਦ ਪੇਨ ਹੈ ਕਿ ਪੇਨ ਕਾਜ਼ ਕਰਦਾ ਆ, ਇਹਦੇ ਤੋਂ ਵੀ ਬਹੁਤ ਸਾਰੇ ਕੁਐਸਚਨਸ ਅਰਾਈਜ਼ ਹੁੰਦੇ ਨੇ। ਸੋ ਇਸ ਕਰਕੇ ਤੁਸੀਂ ਇਹ ਸਾਈਨ ਐਂਡ ਸਿੰਪਟਮਸ ਜਿਹੜੇ ਨੇ ਇਹ ਯਾਦ ਰੱਖਣੇ ਨੇ ਕਿ ਇਹਨਾਂ ਦਾ ਕੀ ਮਤਲਬ ਹੈਗਾ। ਇਹਨਾਂ ਦੇ ਈਅਰ ਪੇਨ ਹੈਗੀ ਆ ਕਿ ਪੇਨਲੈਸ ਹੈ ਕਿ ਏਸਿਮਟੋਮੈਟਿਕ ਹੈ, ਇਹ ਚੀਜ਼ਾਂ ਤੇ ਬਹੁਤ ਕੁਐਸਚਨਸ ਆਉਂਦੇ ਨੇ। ਐਨਕਲੈਕਸ ਤਾਂ ਸਪੈਸੀਫਿਕਲੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਪੁੱਛਦਾ ਆ। ਇਹਦੇ ਵਿੱਚ ਸਾਈਨ ਐਂਡ ਸਿੰਪਟਮਸ ਦੇ ਵਿੱਚ ਜਿਵੇਂ ਕਿ ਈਅਰ ਪੇਨ ਦੱਸੀ ਹੋਈ ਆ, ਫੀਵਰ ਦੱਸਿਆ ਹੋਇਆ ਪਰਸਨ ਨੂੰ ਹੋਏਗਾ, ਇਰੀਟੇਬਿਲਿਟੀ ਹੋਏਗੀ ਔਰ ਟਿੰਪੈਨਿਕ ਮੈਮਬ੍ਰੇਨ ਜਿਹੜੀ ਆ ਉਹਦੀ ਬਲਜਿੰਗ ਹੋ ਜਾਂਦੀ ਹੈ। TM ਮੀਨਸ ਟਿੰਪੈਨਿਕ ਮੈਮਬ੍ਰੇਨ। ਸੋ ਨੋਟ ਡਾਊਨ ਕਰ ਲੈਣਾ ਤੁਸੀਂ, TM ਦਾ ਮਤਲਬ ਟਿੰਪੈਨਿਕ ਮੈਮਬ੍ਰੇਨ ਹੈ। ਅੱਗੇ ਗੱਲ ਕਰਾਂਗੇ ਅਸੀਂ ਕੰਪਲਿਕੇਸ਼ਨਸ ਦੀਆਂ ਕੀ ਕੀ ਆਉਂਦੀਆਂ ਨੇ। ਹੀਅਰਿੰਗ ਲਾਸ, ਪਰਫੋਰੇਟਡ ਈਅਰਡਰਮ, ਇਹ ਦੋ ਮੇਜਰ ਕੰਪਲਿਕੇਸ਼ਨਸ ਨੇ ਜਿਹੜੀਆਂ ਕਾਜ਼ ਕਰਦਾ ਆ otitis media if it is not treated on time. And is the nursing management ਬਹੁਤ important ਨੇ, antibiotics, analgesics and position for drainage if tympanic membrane is ruptured. Tympanic membrane ਅਗਰ rupture ਹੋ ਗਈ ਹੈ ਤਾਂ drainage ਜਿਹੜੀ ਹੈ ਉਹ ਜਿਹੜੀ ਹੈ ਉਹ ਕਰਨੀ ਇੰਪੋਰਟੈਂਟ ਹੈ। ਟਿੰਪੈਨਿਕ ਮੈਮਬ੍ਰੇਨ ਕੀ ਹੁੰਦੀ ਆ? ਜੋ ਸੈਪਰੇਟ ਕਰਦੀ ਹੈ ਐਕਸਟਰਨਲ ਈਅਰ ਕੈਨਾਲ ਫਰੋਮ ਦਾ ਮਿਡਲ ਈਅਰ। ਮਿਡਲ ਈਅਰ ਤੇ ਐਕਸਟਰਨਲ ਈਅਰ ਕੈਨਾਲ ਦੇ ਵਿੱਚ ਜਿਹੜੀ ਸੈਪਰੇਸ਼ਨ ਕਰਦੀ ਹੈ ਦੈਟ ਇਜ਼ ਅ ਟਿੰਪੈਨਿਕ ਮੈਮਬ੍ਰੇਨ। ਸੋ ਅਗਰ ਇਹ ਰਪਚਰ ਹੋ ਜਾਏ, ਇਹਦੀ ਬਲਜਿੰਗ ਹੋ ਜਾਏ, ਰਪਚਰ ਹੋ ਜਾਏ ਤਾਂ ਪੋਜੀਸ਼ਨ ਕਰਨੀ ਆ ਅਸੀਂ ਕਲਾਇੰਟ ਦੀ ਇਸ ਤਰੀਕੇ ਨਾਲ ਸੋ ਦੈਟ ਉਹਦੀ ਡਰੇਨੇਜ ਕੀਤੀ ਜਾ ਸਕੇ। ਐਂਡ ਹਾਈਡਰੇਸ਼ਨ ਐਂਡ ਰੈਸਟ ਇਜ਼ ਇੰਪੋਰਟੈਂਟ ਇਨ ਦੈਟ ਕਲਾਇੰਟ। ਹੀਅਰਿੰਗ ਲਾਸ ਅਸੀਂ ਜਿਹੜਾ ਆ ਉਹ being a nurse monitor ਕਰਨਾ ਹੈ। These are important points of nurses role. ਤੁਸੀਂ ਦੇਖ ਸਕਦੇ ਹੋ ਇਸ ਡਾਇਗਰਾਮ ਦੇ ਵਿੱਚ this is inflammation and fluid accumulation in the middle ear. ਇੱਥੇ ਤੁਸੀਂ ਦੇਖ ਪਾ ਰਹੇ ਹੋ this is internal ear, middle ear, external ear. This is eustachian tube ਜਿਹੜੀ ਰੈਡ ਕਲਰ ਦੀ ਨਜ਼ਰ ਆ ਰਹੀ ਹੈ। ਸੋ ਮੋਸਟ ਇੰਪੋਰਟੈਂਟਲੀ ਬੀਇੰਗ ਅ ਨਰਸ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਹੈ ਕਿ ਇਨਸਪੈਕਸ਼ਨ ਕਰਨੀ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਗਰ ਓਟਾਈਟਿਸ ਮੀਡੀਆ ਹੈ ਤਾਂ ਇੰਸਪੈਕਟ ਕਰੋ ਟਿੰਪੈਨਿਕ ਮੈਮਬ੍ਰੇਨ ਨੂੰ ਵਾਇਆ ਓਟੋਸਕੋਪ। ਓਟੋਸਕੋਪ ਯੂਜੂਅਲੀ ਫਿਜ਼ੀਸ਼ੀਅਨਸ ਜਿਹੜੇ ਨੇ
ਜਾਂ ENT ਜਿਹੜੇ ਨੇ ਉਹ ਯੂਜ਼ ਕਰਦੇ ਨੇ, ਬਟ ਨਰਸ ਨੋਟਸ ਫਾਈਂਡਿੰਗਸ, ਨਰਸ ਜਿਹੜੀ ਆ ਉਹ ਫਾਈਂਡਿੰਗ ਨੋਟ ਕਰਦੀ ਆ। ਮੋਨੀਟਰ ਕਰਨਾ ਆ ਈਅਰ ਪੇਨ, ਫੀਵਰ, ਇਰੀਟੇਬਿਲਿਟੀ ਇਨ ਚਿਲड्रन, ਅਗਰ ਟਿੰਪੈਨਿਕ ਮੈਂਬਰੇਨ ਰੈਡ, ਬਲਜਿੰਗ ਜਾਂ ਰਿਟਰੈਕਟਡ ਜਾਂ ਰਪਚਰ ਆ ਉਹਨੂੰ ਵੀ ਮੋਨੀਟਰ ਕਰਨਾ, ਚੈੱਕ ਕਰਨਾ ਆ, ਅਸੈਸ ਕਰਨਾ ਹੀਅਰਿੰਗ ਡਿਫਿਕਲਟੀ, ਸਪੀਚ ਡਿਲੇ ਇਨ ਰਿਕਰੈਂਟ ਕੇਸਿਸ, ਅਗਰ ਬਾਰ-ਬਾਰ ਹੋ ਰਹੇ ਆ ਸਪੀਚ ਡਿਲੇ ਵੀ ਕਾਜ਼ ਕਰ ਸਕਦਾ ਹੈ, ਸੋ ਉਸ ਚੀਜ਼ ਨੂੰ ਵੀ ਅਸੈਸ ਕਰਨਾ ਇੰਪੋਰਟੈਂਟ ਹੈ। ਨੈਕਸਟ ਅਸੀਂ ਗੱਲ ਕਰਾਂਗੇ ਨੈਕਸਟ ਜਿਹੜਾ ਈਅਰ ਡਿਸਆਰਡਰ ਹੈ, ਮੇਨੀਅਰਸ ਡਿਜ਼ੀਜ਼। What is Meniere's disease? Meniere's disease is a chronic inner ear disorder characterized by a combination of severe dizziness, ਜਿਹਨੂੰ vertigo ਕਿਹਾ ਜਾਂਦਾ ਹੈ, fluctuating hearing loss, tinnitus, and feeling of fullness in the affected ear. ਸੋ ਇਹਦੇ ਵਿੱਚ ਕੀ ਹੁੰਦਾ ਆ, ਮੈਨੀਅਰਸ ਡਿਜ਼ੀਜ਼ ਦੇ ਵਿੱਚ ਇਹ ਇੱਕ ਕ੍ਰੋਨਿਕ ਇਨਰ ਈਅਰ ਡਿਸਆਰਡਰ ਹੈ। ਇਸ ਦੇ ਜਿਹੜੇ ਇੰਪੋਰਟੈਂਟ ਪੁਆਇੰਟ ਨੇ ਉਹ ਵੀ ਮੈਂ ਡਿਸਕਸ ਕਰਾਂਗੀ ਇਸ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ ਔਰ ਨਰਸਿਸ ਰੋਲ ਕੀ ਹੈ ਔਰ ਕਿਉਂ ਇੰਪੋਰਟੈਂਟ ਹੈ। ਇਹ ਕੰਡੀਸ਼ਨ ਦੇ ਵਿੱਚ ਹੁੰਦਾ ਕਿ ਇਸ ਦੇ ਵਿੱਚ ਵਰਟੀਗੋ, ਟੈਨਿਟਸ ਐਂਡ ਫਲਕਚੁਏਟਿੰਗ ਹੀਅਰ ਲਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਐਕਸੈਸਿਵ ਐਂਡੋਲਿੰਫੈਟਿਕ ਫਲੂਇਡ ਜਿਹੜਾ ਆ that is accumulated in the inner ear ਦੇ ਵਿੱਚ ਜਦੋਂ ਐਂਡੋਲਿੰਫੈਟਿਕ ਫਲੂਇਡ ਜਿਹੜਾ ਆ ਉਹ ਅਕਮੂਲੇਟ ਹੋ ਜਾਂਦਾ ਆ and abnormal buildup of fluid ਤੁਸੀਂ ਕਹਿ ਸਕਦੇ ਹੋ ਜਾਂਦਾ ਹੈ। so suddenly what happens typically sudden episodic attacks of symptoms ਆਉਣੇ ਸ਼ੁਰੂ ਹੋ ਜਾਂਦੇ ਨੇ and ਇਹਦੇ ਨਾਲ ਕੀ ਹੁੰਦਾ ਹੈ ਕਿ ਬੈਲੈਂਸ ਜਿਹੜਾ ਹੀਅਰਿੰਗ ਦਾ ਉਹ ਡਿਸਟਰਬ ਹੋਣਾ ਸ਼ੁਰੂ ਹੋ ਜਾਂਦਾ ਹੈ and a person is not able to listen properly, ਉਹ ਹੀਅਰ ਵੀ ਨਹੀਂ ਕਰ ਪਾਉਂਦਾ ਪ੍ਰੋਪਰ। etiology ਇਹਦੀ ਜਿਹੜੀ ਹੈ ਉਹ unknown ਹੈ, real cause is not known, maybe autoimmune, some people say it's because of genetics or any viral infection. So you can see this is inner ear, endolymph, this is endolymph sac, fluid accumulation ਹੋ ਜਾਂਦੀ ਹੈ, endolymphatic fluid ਜਿਹੜਾ that is accumulated। ਜਦੋਂ endolymph fluid ਜਿਹੜਾ accumulate ਹੋ ਜਾਂਦਾ ਆ then pressure on cochlea and vestibule that is increased, ਜਿਸ ਦੇ ਨਾਲ tinnitus and vertigo ਹੋਣਾ ਸ਼ੁਰੂ ਹੋ ਜਾਂਦਾ ਹੈ। tinnitus you feel that something is ringing, ਕੁਝ ringing ਚੱਲ ਰਹੀ ਹੈ, ਕੁਝ ਆਵਾਜ਼ ਹੈ ਜੋ ਕਿ ਰੀਅਲ ਨਹੀਂ ਹੁੰਦੀ and person ਨੂੰ ਇਵੇਂ ਫੀਲ ਹੁੰਦਾ ਹੈ ਕਿ ਜਿਵੇਂ ਕੋਈ ringing ਚੱਲ ਰਹੀ ਹੈ। vertigo means spinning, ਚੀਜ਼ਾਂ ਮੂਵ ਕਰ ਰਹੀਆਂ ਨੇ ਅਰਾਊਂਡ ਬਟ ਉਹ ਐਕਚੁਅਲ 'ਚ ਮੂਵ ਨਹੀਂ ਕਰ ਰਹੀਆਂ ਹੁੰਦੀਆਂ। ਇਹਦੇ ਜਿਹੜੇ ਮੇਜਰ ਸਿੰਪਟਮਸ ਨੇ Meniere's disease ਦੇ। sensory neural hearing loss, nausea, vomiting during attack, ਜਦੋਂ Meniere's disease ਦੇ ਜਿਹੜੇ ਆ ਉਹ ਅਟੈਕਸ ਆਉਂਦੇ ਨੇ ਸੋ ਪਰਸਨ ਨੂੰ nausea, vomiting ਫੀਲ ਹੁੰਦਾ ਆ। major complications ਇਹੀ ਹੈ patient may fall, any injury can happen and permanent hearing loss can occur if it is not treated properly or ਅਗਰ ਇਹਦੀ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਸੀਰੀਅਸ ਹੋ ਜਾਵੇ। ਨਰਸਿੰਗ ਮੈਨੇਜਮੈਂਟ ਇਜ਼ ਵੈਰੀ ਇੰਪੋਰਟੈਂਟ ਕਿਉਂਕਿ ਪੇਸ਼ੈਂਟ ਨੂੰ ਤੁਸੀਂ ਲੋ ਸਾਲਟ ਡਾਈਟ ਜਿਹੜੀ ਹੈ ਪ੍ਰਿਸਕ੍ਰਾਈਬ ਕਰਨੀ ਹੈ ਐਂਡ ਡਾਇਊਰੇਟਿਕਸ ਜਿਹੜੇ ਨੇ ਉਹ ਦੇਣੇ ਜ਼ਰੂਰੀ ਨੇ। ਕੈਫੀਨ ਅਵੋਇਡ ਕਰਨੀ ਹੈ, ਨਿਕੋਟਿਨ, ਐਲਕੋਹਲ ਅਵੋਇਡ ਕਰਨ ਲਈ ਕਹਿਣਾ ਹੈ ਤੁਸੀਂ ਪੇਸ਼ੈਂਟ ਨੂੰ। ਬੈਡ ਰੈਸਟ ਡਿਊਰਿੰਗ ਅਟੈਕ ਇਜ਼ ਇੰਪੋਰਟੈਂਟ ਬਿਕਾਜ਼ ਉਹਦੇ ਨਾਲ ਕੀ ਹੋਏਗਾ ਕਿ ਫਾਲ ਨਹੀਂ ਕਰੇਗਾ ਪੇਸ਼ੈਂਟ, ਗਿਰੇਗਾ ਨਹੀਂ ਪੇਸ਼ੈਂਟ ਦੇ ਡਿੱਗਣ ਦੇ ਚਾਂਸਸ, ਗਿਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਸੋ ਇੰਪੋਰਟੈਂਟ ਇਹੀ ਹੈ ਕਿ ਐਨਕਲੈਕਸ ਪੁਆਇੰਟ ਆਫ ਵਿਊ ਨਾਲ ਅਗਰ ਤੁਹਾਨੂੰ ਕੁਐਸਚਨ ਆਉਂਦਾ ਹੈ ਤੇ ਸੇਫਟੀ ਇਜ਼ ਆਲਵੇਜ਼ ਦ ਪ੍ਰਾਇੋਰਿਟੀ ਇਨ ਦਾ ਪੇਸ਼ੈਂਟ ਜਿਹੜਾ ਇਸ ਡਿਜ਼ੀਜ਼ ਤੋਂ ਸਫਰ ਕਰ ਰਿਹਾ ਹੈ। ਡਾਈਟ ਕੰਟਰੋਲ ਪਲਸ ਡਾਇਊਰੇਟਿਕਸ ਇਜ਼ ਆਲਸੋ ਇੰਪੋਰਟੈਂਟ। ਅਗਰ ਸੈਟਾ ਕੁਐਸਚਨ ਹੈ ਤੇ ਸੈਕੰਡ ਪੁਆਇੰਟ ਤੇ ਤੁਸੀਂ ਉਹਨੂੰ ਚੂਜ਼ ਕਰਨਾ ਹੈ। ਅਗਰ ਸੈਟਾ ਕੁਐਸਚਨ ਦੇ ਵਿੱਚ ਸੇਫਟੀ ਤੇ ਸੇਫਟੀ ਫਸਟ ਆਉਣੀ ਚਾਹੀਦੀ ਆ। ਅਗਰ ਤੁਹਾਡੇ ਕੋਲੇ ਅਟੈਕ ਮੇ ਕਾਜ਼ ਸਡਨ ਅਟੈਕਸ ਜਿਹੜੇ ਆ ਉਹ ਪਰਸਨ ਨੂੰ ਫਾਲ ਕਰ ਸਕਦਾ ਹੈ ਪਰਸਨ, ਸੋ obviously ਉਹ ਫਸਟ ਪੁਆਇੰਟ ਰਹੇਗਾ ਤੁਹਾਡਾ, ਸੇਫਟੀ ਹਮੇਸ਼ਾ ਫਸਟ ਰਹੇਗੀ। ਠੀਕ ਹੈ, ਵਰਟੀਗੋ ਦੇ ਵਿੱਚ ਪਰਸਨ ਗਿਰ ਸਕਦਾ ਆ। ਸੋ ਅਗਰ ਡਾਈਟ ਲਿਖੀ ਹੋਈ ਆ ਔਰ ਰੈਸਟ ਲਿਖਿਆ ਹੋਇਆ ਆ ਔਰ ਸੇਫਟੀ ਲਿਖੀ ਹੋਈ ਤਾਂ ਸੇਫਟੀ ਤੁਸੀਂ ਚੂਜ਼ ਕਰਨੀ ਆ। ਐਂਡ ਇਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਹੀਅਰਿੰਗ ਲਾਸ ਹੈ ਉਹ ਸੈਂਸਰੀ ਨਿਊਰਲ ਐਂਡ ਪ੍ਰੋਗਰੈਸਿਵ ਆ। ਸੋ ਹੀਅਰਿੰਗ ਲਾਸ ਸਲੋਲੀ ਵੱਧਦਾ ਜਾਂਦਾ ਆ। ਸੋ ਪੇਸ਼ੈਂਟ ਨੂੰ ਤੁਸੀਂ ਇਹ ਵੀ ਕਹਿਣਾ ਹੈ ਕਿ ਇੰਸਟਰਕਟ ਕਰਨਾ ਹੈ ਪੇਸ਼ੈਂਟ ਨੂੰ ਮੈਡੀਕੇਸ਼ਨ ਕੰਪਲਾਇੰਸ ਲਈ, ਮੈਡੀਸਿਨਸ ਟਾਈਮ ਨਾਲ ਲੈਣੀਆਂ ਨੇ ਔਰ ਉਹਨਾਂ ਨੂੰ ਕੰਟੀਨਿਊ ਰੱਖਣਾ ਹੈ। ਇਸ ਦੇ ਵਿੱਚ ਐਂਟੀਹਿਸਟਾਮਿਨਸ ਤੇ ਐਂਟੀਐਮੈਟਿਕਸ ਦਿੱਤੀਆਂ ਜਾਂਦੀਆਂ ਨੇ।
and support you have to provide to the patient, like supportive ਜਿਹੜੇ hearing loss ਦੇ ਜਿਹੜੇ supports ਨੇ, ਜਿਵੇਂ ਕਿ hearing aids ਹੋ ਗਏ, lip reading and sign language, that also should be done. and patient ਨੂੰ ਇੱਕ ਚੀਜ਼ ਲਈ ਤੁਸੀਂ ਹੋਰ ਗਾਈਡ ਕਰਨਾ ਹੈ ਕਿ ਅਗਰ patient ਨੂੰ ਲੱਗ ਰਿਹਾ ਆ ਕਿ ਉਹਨੂੰ vertigo start ਹੋ ਗਿਆ ਹੈ, so you have to tell the patient to lie down immediately ਜਿਵੇਂ ਹੀ patient ਨੂੰ ਲੱਗਦਾ ਹੈ ਕਿ episode of vertigo start ho gaya hai. So this is very important in this disease. Next is presbycusis. Very important point. Very important. Why? Because is the related भी questions ਹੁੰਦੇ ਨੇ ਔਰ ਕਿਵੇਂ ਦੇ questions arise ਹੁੰਦੇ ਨੇ ਉਸ ਦੇ ਬਾਰੇ ਮੈਂ ਅੱਜ ਤੁਹਾਨੂੰ ਦੱਸਾਂਗੀ। ਜਿਵੇਂ ਮੈਂ ਦੱਸਿਆ ਕਿ ਅਗਰ ਤੁਹਾਡੇ ਕੋਲ ਮਿਨਾਇਸ ਡਿਜ਼ੀਜ਼ ਆ ਜਾਂਦਾ ਹੈ ਤੇ ਉਹਦੇ ਵਿੱਚ ਤੁਸੀਂ ਸੇਫਟੀ ਵਾਲਾ ਪੁਆਇੰਟ ਸਭ ਤੋਂ ਪਹਿਲੇ ਚੂਜ਼ ਕਰਨਾ। ਮੋਸਟਲੀ ਸੇਫਟੀ ਦੇ ਰਿਲੇਟਡ ਹੀ ਕੁਐਸਚਨਸ ਆਉਂਦੇ ਨੇ। presbycusis age related progressive bilateral sensory neural hearing loss ਹੈ। ਸੋ ਇਸ ਦੇ ਵਿੱਚ ਕੀ ਹੁੰਦਾ ਆ ਕਿ slowly person ਨੂੰ ਉੱਚਾ ਸੁਣਨਾ ਸਟਾਰਟ ਹੋ ਜਾਂਦਾ, ਜਿਵੇਂ ਕਿ this is related to the age and clinical manifestations ਜਿਹੜੀਆਂ ਨੇ ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ difficulty high pitched sound ਨੂੰ ਉਹ ਜਿਹੜਾ ਪਰਸਨ ਆ ਉਹ ਪ੍ਰੋਪਰਲੀ ਸੁਣ ਨਹੀਂ ਪਾਉਂਦਾ ਐਂਡ ਸਪੀਚ ਡਿਸਕ੍ਰਿਮੀਨੇਸ਼ਨ ਪ੍ਰੋਬਲਮਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਇਹ ਕਿਉਂ ਹੁੰਦਾ ਆ presbycusis? ਕਿਉਂਕਿ ਡੀਜਨਰੇਸ਼ਨ ਹੋ ਜਾਂਦੀ ਹੈ ਹੇਅਰ ਸੈਲਸ ਦੀ in the cochlea and auditory nerve pathway, ਜਿਹੜਾ ਇੱਕ ਪਾਥ ਬਣਿਆ ਹੋਇਆ ਕਿ ਤੁਸੀਂ ਸਾਊਂਡ ਰਿਸੀਵ ਕੀਤੀ, ਫਿਰ ਤੁਹਾਡੇ ਪ੍ਰੋਸੈਸ ਹੋਈ, ਦੈਨ ਮੈਸੇਜ ਗਿਆ ਬ੍ਰੇਨ ਨੂੰ, ਉਹ ਜਿਹੜਾ ਸਾਰਾ ਇੱਕ ਤੁਹਾਡਾ ਪਾਥਵੇ ਆ ਜਿਹੜਾ ਉਹ ਆਡਿਟਰੀ ਨਰਵ ਪਾਥਵੇ ਜਿਹੜਾ ਹੈਗਾ, ਜਿਹੜਾ ਬ੍ਰੇਨ ਨੂੰ ਮੈਸੇजेस ਦਿੰਦਾ ਆ, ਉਹਦੀ ਡੀਜਨਰੇਸ਼ਨ ਸਟਾਰਟ ਹੋ ਜਾਂਦੀ ਹੈ। ਉਹਦੇ ਜਿਹੜੇ ਸੈਲਸ ਨੇ ਉਹ ਪ੍ਰੋਪਰਲੀ ਕੰਮ ਨਹੀਂ ਕਰ ਪਾਉਂਦੇ। most common cause of hearing loss ਹੈ older adults ਦੇ ਵਿੱਚ। this is the one of the biggest reason ਜਿਹੜੇ ਆਪਣੀ old age ਨੇ ਉਹਨਾਂ ਨੂੰ ਅਗਰ ਉੱਚਾ ਸੁਣਦਾ ਹੈ ਤੇ that condition is known as presbycusis। ਔਰ ਇਹਦੇ ਚ gradual systemic hair loss ਹੋਣਾ, hearing loss start ਹੋ ਜਾਂਦਾ ਆ। and speech ਜਿਹੜੀ ਹੈ noisy environment ਦੇ ਵਿੱਚ ਜਿਹੜਾ patient ਆ ਉਹਨੂੰ properly ਸੁਣ ਨਹੀਂ ਪਾਉਂਦਾ। and ਇਸ ਦੇ ਵਿੱਚ ਇੱਕ ਹੋਰ ਇੰਪੋਰਟੈਂਟ ਪੁਆਇੰਟ ਹੈ tinnitus ਵੀ ਹੋ ਸਕਦਾ ਹੈ। tinnitus means ringing feel ਹੁੰਦੀ ਆ, ਕੁਝ ਬੈਲਸ ਚੱਲ ਰਹੀਆਂ ਨੇ ਜੋ ਕਿ originally ਨਹੀਂ ਹੋ ਰਿਹਾ ਹੁੰਦਾ ਬਟ ਪੇਸ਼ੈਂਟ ਨੂੰ ਫੀਲ ਹੁੰਦਾ ਹੈ ਕਿ ਇਵੇਂ ਚੱਲ ਰਿਹਾ ਆ। ਇਹ ਏਜਿੰਗ ਰਿਲੇਟਡ ਆ and it may be genetic sometime ਅਗਰ ਇਹ young age ਚ ਹੋ ਰਿਹਾ that may be genetics and if a person is suffering from diabetes and hypertension ਤਾਂ ਵੀ ਇਹ ਚੀਜ਼ਾਂ ਹੋ ਜਾਂਦੀਆਂ। and one more important point, ਅਗਰ ਤੁਹਾਨੂੰ ਸੈਟਾ ਕੁਐਸਚਨ ਇਹਦੇ ਰਿਲੇਟਡ ਆ ਜਾਂਦਾ ਰਿਸਕ ਫੈਕਟਰਸ ਤੇ ਐਥੀਰੋਸਕਲੇਰੋਸਿਸ ਵੀ ਇਸ ਦਾ ਇੱਕ ਫੈਕਟਰ ਰੀਜ਼ਨ ਹੋ ਸਕਦਾ ਆ। ਕਿਉਂਕਿ ਐਥੀਰੋਸਕਲੇਰੋਸਿਸ ਦੇ ਵਿੱਚ ਕੀ ਹੁੰਦਾ ਹੈ ਕਿ ਬਲੱਡ ਸਪਲਾਈ ਜਿਹੜੀ ਇਨਰ ਈਅਰ ਨੂੰ ਉਹ ਘਟ ਜਾਂਦੀ ਹੈ, ਇਸ ਕਰਕੇ ਇਟ ਕੈਨ occur because of atherosclerosis also। and one more important point, ototoxic drugs ਨੇ ਜਿਵੇਂ aminoglycosides ਨੇ, loop diuretics ਜਾਂ chemotherapy drugs ਨੇ, ਉਹ ਵੀ presbycusis cause ਕਰ ਸਕਦੀਆਂ ਨੇ। ਸੋ ਇਸ ਕਰਕੇ ਇਹ ਫੈਕਟਰਸ ਨੂੰ ਅੰਡਰਸਟੈਂਡ ਕਰਨਾ ਜ਼ਰੂਰੀ ਹੈ। ਐਂਡ ਇਸ ਦੇ ਵਿੱਚ ਨਰਸਿੰਗ ਰਿਸਪੌਂਸਿਬਿਲਿਟੀਜ਼ ਦੇ ਵਿੱਚ ਸਭ ਤੋਂ ਪਹਿਲਾ ਪੁਆਇੰਟ ਜੋ ਬਹੁਤ ਇੰਪੋਰਟੈਂਟ ਹੈ that is a communication। you have to speak slowly, clearly and in lower pitch, ਠੀਕ ਹੈ। ਐਂਡ ਅਸਿਸਟਿਵ ਡਿਵਾਈਸਿਸ ਹੀਅਰਿੰਗ ਏਡਸ ਵੀ ਪੇਸ਼ੈਂਟ ਨੂੰ ਐਨਕਰੇਜ ਕਰਨਾ ਯੂਜ਼ ਕਰਨ ਲਈ, ਐਜੂਕੇਟ ਕਰਨਾ ਆ ਕਲਾਇੰਟ ਨੂੰ ਕਿ ਤੁਸੀਂ ਪ੍ਰੋਪਰ ਕੇਅਰ ਐਂਡ ਮੇਨਟੇਨੈਂਸ ਜਿਹੜੀ ਆ ਆਪਣੀ ਰੱਖੋ। safety is important, ensure patient hear alarms, bells or safety instructions and visual cues ਵੀ ਦੱਸਣੇ ਆ ਪੇਸ਼ੈਂਟ ਨੂੰ, ਜਿਵੇਂ ਕਿ flashing lights ਜਾਂ ਡੋਰ ਬੈਲਸ ਜਾਂ smoke alarms ਜਿਹੜੇ ਆ ਇਹ ਜਿਹੜੇ ਨੇ ਇਹ ਸੇਫਟੀ ਲਈ ਨੇ, ਇਹ ਵਿਜ਼ੂਅਲ ਕਿਊਜ਼ ਨੇ। ਵੀ ਕੈਨ ਯੂਜ਼ ਦੈਟ। ਅਗਰ ਪੇਸ਼ੈਂਟ ਸੁਣ ਨਹੀਂ ਪਾ ਰਿਹਾ ਤਾਂ ਵਿਜ਼ੂਅਲ ਕਿਊਜ਼ ਦੇ ਨਾਲ ਉਹ ਆਪਣੇ ਮੈਸੇजेस ਨੂੰ ਕਨਵੇ ਕਰ ਸਕਦਾ ਆ ਆਪਣੀ ਫੈਮਿਲੀ ਨੂੰ ਜਾਂ ਹੈਲਥ ਕੇਅਰ ਪ੍ਰੋਵਾਈਡਰਸ ਜਿਹੜੇ ਨੇ ਉਹਨਾਂ ਨੂੰ। ਸਾਈਕੋਲੋਜੀਕਲ ਸਪੋਰਟ ਇਜ਼ ਵੈਰੀ ਇੰਪੋਰਟੈਂਟ ਬਿਕਾਜ਼ ਸੋਸ਼ਲ ਆਈਸੋਲੇਸ਼ਨ ਤੇ ਡਿਪਰੈਸ਼ਨ ਹੋ ਜਾਂਦਾ ਆ ਪੇਸ਼ੈਂਟ ਨੂੰ ਰਿਲੇਟਡ ਟੂ ਹੀਅਰਿੰਗ ਲਾਸ ਕਿ ਉਹ ਸੁਣ ਨਹੀਂ ਪਾ ਰਿਹਾ। ਸੋ ਮੋਸਟ ਇੰਪੋਰਟੈਂਟ ਇਹਦੇ ਵਿੱਚ 3 ਪੁਆਇੰਟ ਨੇ ਜਿਹੜੇ ਕਿ ਐਨਕਲੈਕਸ ਪੁਆਇੰਟ ਆਫ ਵਿਊ ਨਾਲ ਮੈਂ ਸਮਝਾਉਂਗੀ, ਐਗਜ਼ਾਮ ਪੁਆਇੰਟ ਆਫ ਵਿਊ ਨਾਲ। presbycusis ਜਿਹੜਾ ਹੈ ਸੈਂਸਰੀ ਨਿਊਰਲ ਹੀਅਰਿੰਗ ਲਾਸ ਹੈ, ਇਨਰ ਈਅਰ ਦੀ ਪ੍ਰੋਬਲਮ ਹੈ ਐਂਡ ਨਰਵ ਡੈਮੇਜ ਹੋ ਜਾਂਦਾ ਹੈ ਇਸ ਦੇ ਵਿੱਚ। ਕੰਡਕਟਿਵ ਹੀਅਰਿੰਗ ਲਾਸ ਹੋ ਜਾਂਦੀ ਹੈ ਇਹਦੇ ਵਿੱਚ, ਦਿਸ ਇਜ਼ ਆਲਸੋ ਸੈਕੰਡ ਪੁਆਇੰਟ ਜਿਸ ਤੋਂ ਐਗਜ਼ਾਮ ਦੇ ਵਿੱਚ ਕੁਐਸਚਨ ਬਣਦੇ ਨੇ। ਪ੍ਰੋਬਲਮ ਕੰਡਕਟਿਵ ਹੀਅਰਿੰਗ ਲਾਸ ਦੇ ਵਿੱਚ ਕੀ ਹੋਗਾ ਕਿ ਪ੍ਰੋਬਲਮਸ ਇਨ ਐਕਸਟਰਨਲ ਔਰ ਮਿਡਲ ਈਅਰ means wax, otitis media, perforated and tympanic membrane। ਅਗਰ if you and the third point ਅਗਰ ਤੁਸੀਂ presbycusis ਤੇ conductive hearing loss ਦੋਨਾਂ ਦੇ ਵਿੱਚ ਡਿਫਰੈਂਸ਼ੀਏਸ਼ਨ ਕਰਨੀ ਤੁਹਾਨੂੰ ਆਉਣੀ ਚਾਹੀਦੀ ਹੈ। ਅਗਰ presbycusis ਆ
ਤੇ ਸੈਂਸਰੀ ਨਿਊਰਲ ਹੀਅਰਿੰਗ ਲਾਸ ਆ, ਇਨਰ ਈਅਰ ਤੇ ਨਰਵ ਡੈਮੇਜ ਆ। ਅਗਰ ਕੰਡਕਟਿਵ ਹੀਅਰਿੰਗ ਲਾਸ ਆ ਤੇ ਇਹ ਐਕਸਟਰਨਲ ਤੇ ਮਿਡਲ ਈਅਰ ਦੀ ਪ੍ਰੋਬਲਮ ਆ। ਐਕਸਟਰਨਲ ਤੇ ਮਿਡਲ ਈਅਰ ਦੀ ਪ੍ਰੋਬਲਮ ਨਾਰਮਲੀ ਵੈਕਸ ਇੰਪੈਕਸ਼ਨ, otitis media ਜਾਂ perforated tympanic membrane ਕਰਕੇ ਹੁੰਦੀ ਆ। ਔਰ ਅਗਰ ਪ੍ਰੈਸਪੀਕਿਊਸੀ ਦਾ ਸੈਂਸਰੀ ਨਿਊਰਲ ਹੀਅਰਿੰਗ ਲਾਸ ਹੈ ਤੇ ਇਹ ਇਨਰ ਈਅਰ ਤੇ ਨਰਵ ਡੈਮੇਜ ਕਰਕੇ ਹੁੰਦੀ ਹੈ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ, ਤਾਂ ਹੀ ਤੁਹਾਨੂੰ ਐਗਜ਼ਾਮ ਦੇ ਵਿੱਚ ਕੁਐਸਚਨਸ ਕਰਨੇ ਆਣਗੇ। ਐਂਡ ਦ ਫੋਰਥ ਡਿਸਆਰਡਰ ਜਿਹੜਾ ਮੈਂ ਦੱਸਣ ਜਾ ਰਹੀ ਹਾਂ ਬਹੁਤ ਇੰਪੋਰਟੈਂਟ ਆ, ਆਟੋਸਿਕਲੋਰਿਸਿਸ। ਆਟੋਸਿਕਲੋਰਿਸਿਸ ਇਜ਼ ਆਲਸੋ ਵੈਰੀ ਇੰਪੋਰਟੈਂਟ ਪੁਆਇੰਟ। ਇਸ ਦੇ ਵਿੱਚ ਐਕਚੁਅਲੀ ਇਸ ਦਾ ਕੀ ਮਤਲਬ ਹੁੰਦਾ ਹੈ ਕਿ ਹੈਰੀਡਿਟਰੀ ਕੰਡੀਸ਼ਨ ਹੈ ਜਿੱਥੇ ਕਿ ਐਬਨੋਰਮਲ ਬੋਨ ਗਰੋਥ ਹੋ ਜਾਂਦੀ ਆ ਮਿਡਲ ਈਅਰ ਦੇ ਵਿੱਚ। ਸਟੇਪਸ ਹੁੰਦੀ ਸਭ ਤੋਂ ਛੋਟੀ ਬੋਨ, ਸਟੇਪਸ ਇਜ਼ ਪ੍ਰੈਜ਼ੈਂਟ ਇਨ ਦ ਈਅਰ। ਮਿਡਲ ਈਅਰ ਦੇ ਵਿੱਚ ਉਹਦੀ ਹਾਰਡਨਿੰਗ ਹੋ ਜਾਂਦੀ ਹੈ। ਇਹ ਹੈਰੀਡਿਟਰੀ ਕੰਡੀਸ਼ਨ ਹੈ, ਐਬਨੋਰਮਲ ਗਰੋਥ ਹੋ ਜਾਂਦੀ ਹੈ ਉਸਦੀ। ਐਂਡ ਔਰ ਇਹਦੇ ਨਾਲ ਕੀ ਹੁੰਦਾ ਕਿ ਇਹ ਜਿਹੜੀ ਐਬਨੋਰਮਲ ਗਰੋਥ ਹੁੰਦੀ ਹੈ ਵਾਈਬ੍ਰੇਸ਼ਨ ਨਹੀਂ ਹੋਣ ਦਿੰਦੀ ਫਰੋਮ ਸਟੇਪਸ ਦੀ ਜਿਹੜੀ ਆ ਪ੍ਰੀਵੈਂਸ਼ਨ ਕਰ ਦਿੰਦੀ ਹੈ, ਵਾਈਬ੍ਰੇਟ ਨਹੀਂ ਹੋ ਪਾਉਂਦੀ ਜਿਹੜੀ ਸਟੇਪਸ ਹੈ ਨਾਰਮਲੀ। ਐਂਡ ਇਹਦੇ ਨਾਲ ਕੰਡਕਟਿਵ ਹੀਅਰ ਲਾਸ ਹੋ ਜਾਂਦਾ ਹੈ। ਮੋਸਟਲੀ ਇਟ ਇਜ਼ ਕਾਮਨ ਇਨ ਵੀਮਨ ਐਂਡ ਜ਼ਿਆਦਾਤਰ ਇਹ ਪ੍ਰੈਗਨੈਂਸੀ 'ਚ ਵਰਸ ਹੋ ਜਾਂਦਾ ਕਿਉਂਕਿ ਹਾਰਮੋਨਲ ਇਨਫਲੂਐਂਸ ਹੁੰਦਾ ਹੈ। ਐਂਡ ਇਸ ਦੇ ਵਿੱਚ ਕੀ ਹੁੰਦਾ ਆ ਕਿ ਅਗਰ ਕੋਈ ਜੈਨੇਟਿਕ ਫੈਕਟਰਸ ਕਰਕੇ ਵੀ ਹੋ ਸਕਦਾ ਆ ਜਾਂ ਕੋਈ এনवायरमेंटल ਫੈਕਟਰ ਜਿਵੇਂ ਕਿ ਪ੍ਰੀਵੀਅਸਲੀ ਕਿਸੇ ਨੂੰ ਮੀਜ਼ਲ ਇਨਫੈਕਸ਼ਨ ਹੋਏ ਹੋਣ, ਕੋਈ ਹਾਰਮੋਨਲ ਜਿਵੇਂ ਮੈਂ ਦੱਸਿਆ ਪ੍ਰੈਗਨੈਂਸੀ ਦੇ ਵਿੱਚ ਹਾਰਮੋਨਲ ਪ੍ਰੋਬਲਮ ਹੋਏ, ਔਰ ਪੋਸੀਬਲੀ ਦਿਸ ਇਜ਼ ਡਿਊ ਟੂ ਆਟੋ ਇਮਿਊਨ ਰਿਐਕਸ਼ਨਸ। ਗ੍ਰੈਜੂਅਲ ਹੀਅਰਿੰਗ ਲਾਸ ਐਂਡ ਟਿਨਿਟਸ, ਇਹ ਦੋ ਪ੍ਰੋਬਲਮਸ ਇਹਦੇ ਵਿੱਚ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਕਲੀਨਿਕਲ ਫੀਚਰਸ ਦੇ ਵਿੱਚ। ਇਹ ਪ੍ਰੋਗਰੈਸਿਵ ਕੰਡਕਟਿਵ ਹੀਅਰਿੰਗ ਲਾਸ ਯੂਜੂਅਲੀ ਬਾਇਲੇਟਰਲ, ਸੋ ਦੋਨੋਂ ਈਅਰਸ 'ਚ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਰਿੰਗਿੰਗ ਇਨ ਦਾ ਈਅਰ, ਟਿਨਿਟਸ ਪੇਸ਼ੈਂਟ ਫੀਲ ਕਰਦਾ ਆ। ਐਂਡ ਇਹਦੇ ਵਿੱਚ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ, ਪੇਸ਼ੈਂਟ ਕਹੇਗਾ ਕਿ ਨੋਇਜ਼ੀ এনवायरमेंट ਜਿਹੜਾ ਉਸਦੇ ਵਿੱਚ ਮੈਨੂੰ ਪ੍ਰੋਪਰ ਥੋੜਾ ਸੁਣਦਾ ਹੈ, ਕਾਮ এনवायरमेंट 'ਚ ਨਹੀਂ ਸੁਣੇਗਾ। ਪੇਸ਼ੈਂਟ ਰਿਪੋਰਟ ਕਰੇਗਾ ਕਿ ਹੀਅਰਿੰਗ ਮੇਰੀ ਬੈਟਰ ਹੈ ਇਨ ਨੋਇਜ਼ੀ এনवायरमेंट। ਸੋ ਇਸ ਚੀਜ਼ ਦਾ ਧਿਆਨ ਰੱਖਣਾ ਹੈ। ਅਗਰ ਇਹ ਕਿਤੇ ਪੁਆਇੰਟ ਹੈਗਾ ਆ ਐਗਜ਼ਾਮ ਦੇ ਵਿੱਚ ਕਿਸੇ ਆਪਸ਼ਨ ਦੇ ਵਿੱਚ, ਯੂ ਹੈਵ ਟੂ ਸਿਲੈਕਟ ਇਟ। ਐਂਡ ਮੋਸਟ ਇੰਪੋਰਟੈਂਟਲੀ ਆਟੋਸਿਕਲੋਰਿਸਿਸ ਤੇ ਮਿਨੀਅਰਸ ਡਿਜ਼ੀਜ਼ ਜਿਹੜੀ ਆ ਉਹਦੇ ਵਿੱਚ ਇਹ ਹੁੰਦਾ ਕਿ ਮਿਨੀਅਰਸ ਡਿਜ਼ੀਜ਼ 'ਚ ਵਰਟੀਗੋ ਹੈ ਤੇ ਆਟੋਸਿਕਲੋਰਿਸਿਸ ਦੇ ਵਿੱਚ ਦੇਰ ਇਜ਼ ਨੋ ਵਰਟੀਗੋ। ਦਿਸ ਇਜ਼ ਆਲਸੋ ਇੰਪੋਰਟੈਂਟ। ਇਸ ਤੇ ਵੀ ਐਗਜ਼ਾਮ ਦੇ ਵਿੱਚ ਕੁਐਸਚਨਸ ਬਣਦੇ ਨੇ। ਐਂਡ ਇਹਦੇ ਲਈ ਡਾਇਗਨੋਸਿਸ ਵੀ ਅਸੀਂ ਰੇਨੀਅਸ ਟੈਸਟ ਕਰਦੇ ਹਾਂ ਐਂਡ ਮੈਡੀਕਲੀ ਅਸੀਂ ਇਹਨੂੰ ਹੀਅਰਿੰਗ ਏਡ ਦਿੰਦੇ ਹਾਂ ਕਲਾਇੰਟਸ ਨੂੰ। ਐਂਡ one more thing is there, sodium fluoride ਜਿਹੜੀ ਆ ਉਹ bone growth ਨੂੰ slow down ਕਰਦੀ ਆ। now it is used rarely surgically, ਇਹਦਾ ਇਹਨੂੰ ਸਰਜੀਕਲੀ ਇੰਪਰੂਵ ਕੀਤਾ ਜਾਂਦਾ ਆ। ਟੇਪਡੋਟਮੀ ਕੀਤੀ ਜਾਂਦੀ ਆ ਔਰ ਉਸ ਦੇ ਵਿੱਚ ਕੀ ਆ ਜਿਹੜੀ ਸਟੇਪਸ ਆ ਉਹਨੂੰ ਰਿਮੂਵ ਕੀਤਾ ਜਾਂਦਾ ਆ ਐਂਡ ਇਟ ਇਜ਼ ਰਿਪਲੇਸਡ ਵਿਦ ਪ੍ਰੋਸਥੈਸਿਸ। ਇਸ ਦੇ ਰਿਸਕ ਕੀ ਰਹਿੰਦੇ ਸਰਜਰੀ ਦੇ? ਹੀਅਰਿੰਗ ਲਾਸ ਹੋ ਸਕਦਾ, ਵਰਟੀਗੋ ਹੋ ਸਕਦਾ ਹੈ ਪੇਸ਼ੈਂਟ ਨੂੰ, ਐਂਡ ਫੇਸ਼ੀਅਲ ਨਰਵ ਇੰਜਰੀਜ਼ ਐਂਡ ਟਿਨਿਟਸ। ਥੀਜ਼ ਆਰ ਦਾ ਰਿਸਕ ਫੈਕਟਰਸ ਅਗਰ ਸਰਜਰੀ ਕੀਤੀ ਜਾ ਰਹੀ ਹੈ। And what are the nurse's responsibilities? Post operatively avoid coughing, sneezing, educate करना patient ਨੂੰ कि avoid करनी है coughing, sneezing, blow नहीं करना nose, and heavy objects ਜਿਹੜੇ ਆ ਉਹਨਾਂ ਨੂੰ lift नहीं करना. This is most important. So this was all about ear disorders. मैं अपनी next video ਦੇ ਵਿੱਚ nose disorders ਬਾਰੇ discuss ਕਰਾਂਗੀ। I hope ਤੁਹਾਨੂੰ ਇਹ ਲੈਂਗੁਏਜ ਸਮਝ ਆਇਆ ਹੋਊਗਾ, ਈਜ਼ੀਲੀ ਡਿਸਕ੍ਰਾਈਬ ਕੀਤਾ ਗਿਆ ਹੈ। ਇਹ ਪੁਆਇੰਟਸ ਇੰਪੋਰਟੈਂਟ ਨੇ। ਨੋਜ਼ ਡਿਸਆਰਡਰਸ ਦੇ ਵਿੱਚ ਵੀ ਮੈਂ ਇਸੇ ਤਰ੍ਹਾਂ ਤੁਹਾਨੂੰ ਕੁਝ ਪੁਆਇੰਟਸ ਦੱਸਾਂਗੀ ਜਿਨ੍ਹਾਂ ਤੋਂ ਜਿਹੜੇ ਐਗਜ਼ਾਮ ਦੇ ਵਿੱਚ ਕੁਐਸਚਨਸ ਅਰਾਈਜ਼ ਹੁੰਦੇ ਨੇ। ਐਂਡ ਆਈ ਹੋਪ ਤੁਹਾਨੂੰ ਸਮਝ ਆਇਆ ਹੋਊਗਾ। ਔਰ ਅਗਰ ਤੁਹਾਨੂੰ ਇਸ ਦੇ PDF ਨੋਟਸ ਚਾਹੀਦੇ ਹੈ ਤਾਂ ਤੁਸੀਂ ਮੈਨੂੰ ਕਾਲ, ਮੈਸੇਜ ਜਾਂ WhatsApp ਕਰ ਸਕਦੇ ਹੋ।